मटका कुल्फी आ जाओ, मटका कुल्फी आ जाओ, खोया कुल्फी आ जाओ, मलाई कुल्फी आ जाओ। वड्डे दिल दे बंदे असी वड्डे साडे काम, खुशहाल रहंदे खुशियां वंडदे नाले करदे। किर दोबारा हो जवे सेम सॉन्ग करदे रहंदे फन। आजो साडे शो ते कर लो तुसी भी फन ते मस्ती। हेलो हाय सत श्री अकाल दोस्तों, मैं थोड़ा होस्ट ते दोस्त सती सैंबी लेके आ गया जी ट्रैवल मस्ती दा सीजन 2। पिछले एपिसोड दे विच मैं थानू घुमाया सी शहर संगरूर, ते इस बार मैं थानू घुमावांगा शहर संगरूर। तुसी सोचदे होवोगे कि दोनों बार शहर संगरूर ही घुमाउण दिया, चक्कर की है? ओ मैं थानू की दसां, इक ते बाजार बहुत सोहणे आ, दूजे नंबर ते इत्थे दे लोग बाली घेंट ने, मतलब नज़ारा ही आ गया। पिछली बार एक एपीसोड करके मेरा ते दिल ही नहीं भरिया, मैं कहा एक एपीसोड आपां होर करके जाणा। चलो चक्कर एक होर भी हैगा कि ट्रैवल मस्ती का सीजन 2 है, इस करके मैं सोचा कि संगरूर दे विच एपीसोड नंबर 2 भी करी लईए। इस करके तो मैं दूजा एपीसोड करन लग पिया। तो तीजा एक होर चक्कर सी कि पिछली बारी आ जिहड़ा 30 वाला चक्कर आए तो मेरे को सॉल्व नहीं सी होया, इस एपीसोड च ये भी चक्कर सॉल्व करांगे, तो लोगों को अपने सवालों के चक्कर च पावांगे। चलिए फिर बाजारों के विच ते पाइए लोगों को चक्कर च, आ जाओ मेरे नाल। लो जी मैं फिर पहुँच गया जी संगरूर शहर के बाजार के। पिछले एपीसोड से तो आप पूरा फन किया, ऐतक भी फन आप पूरा ही करना, अपने सवाल पूछ के तो लोगों को जवाब लेके करिए फिर काम शुरू अपना, आ जाओ मेरे नाल। सत श्री अकाल वीरा जी। सत श्री अकाल जी। होर जी की हाल चाल ने? वधिया। अच्छा मैं एक सवाल पूछना, देखते थानू जवाब आता कि नहीं। ये दसो कि यहो जी कि कली है जी किसी बाग च नहीं सगो घर की कंध ते खिलदी है? देखो यदा जवाब सुन। हाँ जी मैनू तो की है जवाब इन्हों पता नहीं, चलो किसी होर पता होना, आज पुछने अगे। पूरा नज़ारा आ रहा संगरूर के बाजार च, मैं कहता नज़ारे अच्छे पूरे आने चैक तो करो। सत श्री अकाल जी। होर जी की हाल चाल ने? बहुत वधिया। चलो मैं एक छोटा सवाल पूछना, देखते थानू जवाब आता कि नहीं। यहो जी कि कली है जी किसी बाग च नहीं सगो घर की कंध तो खिलती है? हाँ जी पेंट वाली कली। पेंट वाली कली? नहीं नहीं नहीं, पेंट वाली कली तो बाग दे विच भी कंध ते कीती हो सकती है। हाँ। पर वो कली इदां दी है बाग च नहीं खिलदी, बल्कि घर दी कंध ते खिलदी ज्यादा। तो दोपहर कली या नहीं, इदां दी कोई कलियां नहीं है। ये केड़ी कली है मैं एपीसोड दे एंड च दसांगा, तुसीं की करना चढ़दी कला टाइम टीवी ते ट्रैवल मस्ती शो देखना, आंसर तुहानू उत्थे मिल जाना। ठीक है जी, आ जाओ मेरे नाल अगे चलिए। अच्छा भाजी एक छोटा जिहा मैं सवाल पूछना, देखदे तुहानू जवाब आउंदा कि नहीं। इहो जी केड़ी चीज़ आ ਜਿਹਦਾ ਸਿਰ ਵੀ ਹੁੰਦਾ ਪੈਰ ਵੀ ਹੁੰਦੇ ਪਰ ਬੋਡੀ ਨਹੀਂ ਹੁੰਦੀ? ਉਹ ਜੀ ਕਿਹੜੀ ਚੀਜ਼ ਹੋਈ ਸੀ? ਬਸ ਥੋੜ੍ਹਾ ਲਾਓ, ਥੋੜ੍ਹਾ ਜ਼ੋਰ ਪਾਓ, ਸ਼ਾਇਦ ਪਤਾ ਹੋਵੇ। ਕੀੜਾ ਹੁੰਦਾ ਜੀ? ਕੀੜੀ? ਲੈ ਨਹੀਂ ਪਤਾ ਨਹੀਂ ਚੱਲਿਆ, ਕੋਈ ਨਹੀਂ ਮੈਂ ਦੱਸਾਂਗਾ, ਪਰ ਥੋੜ੍ਹਾ ਜਿਹਾ ਰੁੱਕ ਕੇ ਆ ਜਾਓ ਮੇਰੇ ਨਾਲ ਅੱਗੇ। ਮੈਨੂੰ ਇਹ ਦੱਸੋ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਕੁੜੀਆਂ ਪਾਉਂਦੀਆਂ ਵੀ ਆ ਅਤੇ ਕੁੜੀਆਂ ਦਾ ਨਾਮ ਵੀ ਹੁੰਦਾ? ਇਹ ਤਾਂ ਪਤਾ ਨਹੀਂ ਹੈ। ਇਹ ਤਾਂ ਫਿਰ ਪਤਾ ਕਰੋ ਨਾ, ਕਿਆ ਹੋ ਸਕਦਾ ਹੈ ਦੱਸੋ ਕੀ ਹੋਊਗਾ? ਦੱਸਾਂਗੇ ਐਪੀਸੋਡ ਦੇ ਐਂਡ 'ਚ, ਤਾਂ ਸ਼ੁਰੂ 'ਚ ਦੱਸਦਾ ਮੈਂ ਐਪੀਸੋਡ ਕਿੱਦਾਂ ਕਰਨਾ ਮੈਂ। ਆ ਜਾ ਚਲੀ ਅੱਗੇ। ਹਾਂਜੀ ਸਤਿ ਸ਼੍ਰੀ ਅਕਾਲ ਸਰਦਾਰ ਜੀ, ਕੀ ਹਾਲ ਚਾਲ ਨੇ? ਆਹ ਚੌਂਕ ਤੋਂ ਜਰਾ ਸਾਈਡ ਨੂੰ ਆ ਜਾਓ, ਆਪਾਂ ਨੂੰ ਕੋਈ ਮਿਧ ਹੀ ਨਾ ਜਾਵੇ ਕਿਤੇ, ਬਸ ਸਾਡੇ ਨਾਂ ਦੇ ਨਾ ਚੌਂਕ ਬਣਿਆ ਹੋਵੇ। ਹਾਂ ਸਹੀ ਗੱਲ ਹੈ ਜੀ। ਅੱਛਾ ਅੱਛਾ ਵੀਰੇ ਇੱਕ ਸਵਾਲ ਪੁੱਛਣਾ, ਮੈਂ ਦੇਖਦਾ ਤੁਹਾਨੂੰ ਜਵਾਬ ਆਉਂਦਾ ਕਿ ਨਹੀਂ। ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਦਾ ਸਿਰ ਵੀ ਹੈ ਅਤੇ ਪੂਛ ਵੀ ਹੈ ਪਰ ਉਹਦੀ ਬੋਡੀ ਨਹੀਂ ਹੈਗੀ? ਪਤਾ ਨਹੀਂ। ਉਹ ਲੈ ਬਾਹਲਾ ਹੀ ਸੌਖਾ ਸਵਾਲ ਪੁੱਛਿਆ ਯਾਰ ਮੈਂ। ਨਹੀਂ ਚੱਲ ਕੋਈ ਨਹੀਂ, ਇੱਧਰ ਪੁੱਛਦੇ ਹਾਂ ਜਰਾ ਸਵਾਲ। ਕਸੂਰ ਨਾ ਸਾਡਾ ਜ਼ਿਲ੍ਹਾ ਸੰਗਰੂਰ। ਮੈਂ ਪਿਛਲੇ ਐਪੀਸੋਡ 'ਚ ਗੱਲ ਕਰੀ ਸੀ ਕਿ ਵੀਰੇ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਯਾਰ ਇੱਕ ਚੀਜ਼ ਹੋਰ ਹੈ, ਜਿਹੜੇ ਸੰਗਰੂਰ ਵਾਲੇ ਆਪਣੇ ਤੀ ਕਰਕੇ ਬੜਾ ਬੋਲਦੇ, ਵੀਰੇ ਕਿੱਥੇ ਚੱਲਾ ਤੀ, ਕਿਆ ਕਰਦਾ ਤੀ? ਹਾਂ ਜੀ। ਉਹ ਕਿਵੇਂ ਯਾਰ, ਮੈਨੂੰ ਉਹ ਸਮਝ ਹੀ ਨਹੀਂ ਲੱਗੀ ਗੱਲ, ਉਹਦਾ ਕੀ ਚੱਕਰ ਹੈ? ਉਹ ਆਪਣੇ ਸ਼ੁਰੂ ਤੋਂ ਇੱਥੇ ਰਿਵਾਜ਼ ਚੱਲਦਾ ਆ ਰਿਹਾ ਹੈਗਾ। ਕਿਵੇਂ ਬੋਲਦੇ ਨੇ? ਕਿੱਥੇ ਗਿਆ ਤੀ? ਆਇਆ ਤੀ ਫਿਰ, ਆਇਆ ਤੀ ਫਿਰ, ਆ ਜਾ ਮੇਰੇ ਨਾਲ। ਇਹ ਸਰਦਾਰ ਜੀ ਇਹ ਦੱਸੋ ਇਹੋ ਜਿਹੀ ਕਿਹੜੀ ਕਲੀ ਹੈ ਜਿਹੜੀ ਬਾਗ ਵਿੱਚ ਨਹੀਂ ਸਗੋਂ ਘਰ ਦੀ ਕੰਧ 'ਤੇ ਖਿਲਦੀ ਹੈ? ਕਿਹੜੀ ਕਲੀ ਹੈ? ਹਾਂਜੀ ਕਿਹੜੀ ਕੰਧ 'ਤੇ ਖਿਲਦੀ ਹੈ? ਹੋਰ ਬਿਲਕੁਲ ਹੋਰ ਦੱਸ ਦਿੰਦਾ, ਤੁਸੀਂ ਬਿਰਧ ਆਸ਼ਰਮ ਦੀ ਸੇਵਾ ਕਰਦੇ ਹੋ, ਹੋ ਸਕਦਾ ਬਿਰਧ ਆਸ਼ਰਮ ਦੀ ਕੰਧ 'ਤੇ ਵੀ ਉਹ ਕਲੀ ਖਿਲੀ ਹੋਵੇ। ਖੁਸ਼ੀ? ਖੁਸ਼ੀ ਨਹੀਂ, ਖੁਸ਼ੀ ਵਾਲੀ ਕਲੀ ਨਹੀਂ, ਇਹ ਤਾਂ ਕਲੀ ਕੋਈ ਹੋਰ ਹੈ। ਚੜ੍ਹਦੀ ਕਲਾ ਟਾਈਮ ਟੀਵੀ ਤੇ ਟ੍ਰੈਵਲ ਮਸਤੀ ਸ਼ੋਅ ਦੇਖਣਾ, ਬਸ ਮੈਂ ਆਪੇ ਸਾਰੇ ਜਵਾਬ ਦੇ ਦੇਣੇ ਉਹਦੇ ਵਿੱਚ। ਠੀਕ ਹੈ ਜੀ, ਚੜ੍ਹਦੀ ਕਲਾ ਟਾਈਮ ਟੀਵੀ ਤੇ।
3:30 ਸ਼ਨੀਵਾਰ ਨੂੰ ਦੁਪਹਿਰ ਨੂੰ ਹਾਂਜੀ ਅੱਛਾ ਮੈਨੂੰ ਇਹ ਦੱਸੋ ਮੈਂ ਇੱਕ ਸਵਾਲ ਪੁੱਛਣਾ ਕਿ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਦਾ ਸਿਰ ਵੀ ਹੈ ਪੂਛ ਵੀ ਹੈ ਪਰ ਬੋਡੀ ਨਹੀਂ ਹੈਗੀ ਇਹ ਤਾਂ ਮੈਨੂੰ ਪਤਾ ਨਹੀਂ ਹੈ ਬਟ ਯਾਰ ਥੋੜਾ ਜਿਹਾ ਤੇ ਸੋਚ ਉਹ ਬੰਦਾ ਟੈਨਸ਼ਨ 'ਚ ਪੈਗਾ ਵੀ ਕਿਹੜੀ ਚੀਜ਼ ਹੋ ਸਕਦੀ ਹੈ ਕੋਈ ਗੱਲ ਨਹੀਂ ਇੱਧਰ ਭਾਅ ਜੀ ਨੂੰ ਪੁੱਛਦੇ ਹਾਂ ਅੱਛਾ ਭਾਅ ਜੀ ਇਹ ਦੱਸੋ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਆਪਾਂ ਜਦੋਂ ਖਰੀਦਦੇ ਹਾਂ ਉਦੋਂ ਤਾਂ ਉਹ ਹਰੀ ਹੁੰਦੀ ਹੈ ਅਤੇ ਜਦੋਂ ਆਪਾਂ ਇਸਤੇਮਾਲ ਕਰ ਲੈਂਦੇ ਹਾਂ ਉਹ ਲਾਲ ਹੋ ਜਾਂਦੀ ਹੈ ਸਬਜ਼ੀ ਬਣਾਉਂਦੇ ਹਾਂ ਬਸ ਸਬਜ਼ੀ ਯਾਰ ਕਿਹੜੀ ਸਬਜ਼ੀ ਜਿਹੜੀ ਆਪਾਂ ਖਰੀਦਦੇ ਹਾਂ ਅਤੇ ਹਰੀ ਹੁੰਦੀ ਬਾਅਦ 'ਚੋਂ ਲਾਲ ਹੋ ਜਾਂਦੀ ਹੱਲੇ ਵੀ ਇਹ ਨਹੀਂ ਮੈਨੂੰ ਸਮਝ ਲੱਗੀ ਕੋਈ ਨਹੀਂ ਇਹ ਤਾਂ ਸਹੀ ਆਨਸਰ ਕੀ ਆ ਮੈਂ ਐਪੀਸੋਡ ਦੇ ਅਖੀਰ 'ਚ ਦੱਸਾਂਗਾ ਆਪਾਂ ਜਾਂਦੀ ਬਾਕੀਆਂ ਨੂੰ ਪੁੱਛਦੇ ਸਵਾਲ ਮਿਲ ਜਾਣੇ ਯਾਰ ਜਵਾਬ ਕੋਈ ਐਡੀ ਔਖੀ ਗੱਲ ਨਹੀਂ ਆ ਜਾਓ ਹਾਂਜੀ ਕੀ ਹਾਲ ਚਾਲ ਬੜੀਆਂ ਜੀ ਬੜੀਆਂ ਹੈ ਇਹ ਐਸੀ ਕੌਨ ਸੀ ਚੀਜ਼ ਹੈ ਜਿਸ ਕਾ ਸਿਰ ਵੀ ਹੈ ਪੂੰਛ ਵੀ ਹੈ ਲੇਕਿਨ ਉਸਕੀ ਬੋਡੀ ਨਹੀਂ ਹੈ ਪਤਾ ਨਹੀਂ ਉਹ ਥੋੜ੍ਹਾ ਜਿਹਾ ਸੋਚੋ ਕੰਮ ਕੇ ਟਾਈਮ ਕਿਆ ਸੋਚੇ ਕੰਮ ਕੇ ਟਾਈਮ ਨਹੀਂ ਸੋਚਦੇ ਚੱਲ ਵਿਹਲਾ ਟਾਈਮ ਦੱਸੀ ਮੈਂ ਫਿਰ ਆਵਾਂਗਾ ਫਿਰ ਪੁੱਛਦਾ ਤੈਨੂੰ ਆ ਜਾਓ ਸਤਿ ਸ਼੍ਰੀ ਅਕਾਲ ਸਰਦਾਰ ਜੀ ਹੋਰ ਜੀ ਕੀ ਹਾਲ ਚਾਲ ਨੇ ਠੀਕ ਹੈ ਜੀ ਸਰਦਾਰ ਜੀ ਮੈਂ ਛੋਟਾ ਜਿਹਾ ਸਵਾਲ ਪੁੱਛਣਾ ਦੇਖਦੇ ਤੁਹਾਨੂੰ ਜਵਾਬ ਆਉਂਦਾ ਕਿ ਨਹੀਂ ਸਵਾਲ ਇਹ ਹੈ ਕਿ ਇਹੋ ਜਿਹੀ ਕਿਹੜੀ ਕਲੀ ਹੈ ਜਿਹੜੀ ਕਿਸੇ ਬਾਗ 'ਚ ਨਹੀਂ ਸਗੋਂ ਕਿ ਘਰ ਦੀਆਂ ਕੰਧਾਂ 'ਤੇ ਖਿਲਦੀ ਹੈ ਨਹੀਂ ਪਤਾ ਚੱਲ ਮੈਂ ਦੱਸਦਾ ਥੋੜ੍ਹੇ ਟਾਈਮ ਬਾਅਦ ਪਰ ਆ ਜਾਓ ਇਹੋ ਜਿਹੀ ਕਿਹੜੀ ਚੀਜ਼ ਆ ਜਿਹਦਾ ਸਿਰ ਵੀ ਹੈ ਪੂਛ ਵੀ ਹੈ ਪਰ ਬੋਡੀ ਨਹੀਂ ਹੈਗੀ ਪਤਾ ਨਹੀਂ ਕੀ ਗੱਲ ਨਹੀਂ ਨਹੀਂ ਲਾ ਥੋੜ੍ਹਾ ਜਿਹਾ ਤਾਂ ਹੁਣ ਦਿਮਾਗ ਲਾਉਣਾ ਹੀ ਪੈਣਾ ਇੰਨਾ ਅਸੀਂ ਲੱਭ ਕੇ ਆਏ ਹਾਂ ਦੁਕਾਨ 'ਤੇ ਨਹੀਂ ਪਤਾ ਜੀ ਨਹੀਂ ਪਤਾ ਮੈਨੂੰ ਮੈਨੂੰ ਸਪੈਸ਼ਲੀ ਕਿਹਾ ਸੰਗਰੂਰ 'ਚ ਲੋਕਾਂ ਨੇ ਕਿ ਉਹਨਾਂ ਦੀ ਦੁਕਾਨ 'ਤੇ ਜਾਓ ਅਤੇ ਉੱਥੇ ਸਵਾਲ ਦਾ ਜਵਾਬ ਮਿਲ ਜਾਣਾ ਨਹੀਂ ਪਤਾ ਐਵੇਂ ਲੋਕਾਂ ਨੇ ਵੀ ਹਵਾਵਾਂ ਬੁਲਾਈਆਂ ਹੋਈਆਂ ਹੈ ਚਲੋ ਕੋਈ ਗੱਲ ਨਹੀਂ ਆਪਾਂ ਕਿਤੇ ਹੋਰ ਪੁੱਛ ਲੈਂਦੇ ਹਾਂ ਆ ਜਾਓ ਫਿਰ ਹਾਂਜੀ ਜਨਾਬ ਕੀ ਹਾਲ ਹੈ ਠੀਕ ਹੈ ਜਨਾਬ ਗੋਭੀ ਕਿੱਦਾਂ ਲਾਈ ਗੋਭੀ 50 ਦੇ 2 ਕਿਲੋ ਨਹੀਂ ਨਹੀਂ ਮੈਂ ਪੁੱਛਿਆ ਧੋ ਕੇ ਲਾਈ ਕਿ ਉੱਦਾਂ ਲਾਈ ਹੈ ਧੋ ਕੇ ਲਾਈ ਹੈ ਫਿਰ ਠੀਕ ਹੈ ਅੱਛਾ ਇੱਕ ਛੋਟਾ ਜਿਹਾ ਸਵਾਲ ਹੈ ਦੇਖਦੇ ਤੁਹਾਨੂੰ ਜਵਾਬ ਆਉਂਦਾ ਕਿ ਨਹੀਂ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਕੁੜੀਆਂ ਪਾਉਂਦੀਆਂ ਵੀ ਹੈ ਅਤੇ ਕੁੜੀਆਂ ਦਾ ਨਾਮ ਵੀ ਹੁੰਦਾ ਉਹ ਪਤਾ ਨਹੀਂ ਤੁਹਾਨੂੰ ਜੀ ਥੋੜ੍ਹਾ ਜਿਹਾ ਤਾਂ ਸੋਚੋ ਨਹੀਂ ਨਾ ਨਹੀਂ ਜੀ ਕੀ ਹਾਲ ਚਾਲ ਜੀ ਵਧੀਆ ਜੀ ਰੌਣਕਾਂ ਲਾਈਆਂ ਹੋਈਆਂ ਹਾਂ ਪੂਰੀ ਚੱਲ ਰਹੀ ਹੈ ਰੌਣਕਾਂ ਜੀ ਅੱਛਾ ਇਹ ਦੱਸੋ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਕੁੜੀਆਂ ਦਾ ਨਾਮ ਵੀ ਹੁੰਦਾ ਅਤੇ ਕੁੜੀਆਂ ਪਾਉਂਦੀਆਂ ਵੀ ਆ ਸੂਟ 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 ਕਿਹੜੀ ਕੁੜੀ ਦਾ ਨਾਮ ਹੁੰਦਾ ਹੈ ਦੱਸ ਯਾਰ ਕਿਹੋ ਜਿਹਾ ਜਵਾਬ ਦਿੱਤਾ ਹੈ ਬਿਲਕੁਲ ਗਲਤ ਜਵਾਬ ਕਮਾਲ ਹੈ ਸੂਟ ਵੀ ਕੋਈ ਨਾਮ ਹੁੰਦਾ ਆ ਜਾਓ ਯਾਰ ਮੈਂ ਅੱਗੇ ਦੇਖਦੇ ਹਾਂ ਕਿਹਨੂੰ ਆਉਂਦਾ ਜਵਾਬ ਐਸੀ ਕੌਣ ਸੀ ਚੀਜ਼ ਹੈ ਜਿਸ ਕਾ ਸਰ ਵੀ ਹੋਤਾ ਹੈ ਪੂੰਛ ਵੀ ਹੋਤੀ ਹੈ ਲੇਕਿਨ ਬੋਡੀ ਨਹੀਂ ਹੋਤੀ ਸਰ ਧਿਆਨ ਨਹੀਂ ਮੇਰੇ ਇਤਨਾ ਨਹੀਂ ਨਹੀਂ ਸੋਚੋ ਸ਼ਾਇਦ ਨਹੀਂ ਚਲੋ ਕੋਈ ਬਾਤ ਨਹੀਂ ਸਤਿ ਸ਼੍ਰੀ ਅਕਾਲ ਜੀ ਹੋਰ ਸੁਣਾਓ ਕੀ ਹਾਲ ਚਾਲ ਨੇ ਬਹੁਤ ਵਧੀਆ ਚਲੋ ਹਾਲ ਤਾਂ ਵਧੀਆ ਨੇ ਹੁਣ ਦੇਖਦੇ ਹਾਂ ਇਹਨਾਂ ਨੂੰ ਮੇਰੇ ਸਵਾਲਾਂ ਦੇ ਜਵਾਬ ਆਉਂਦੇ ਕਿ ਨਹੀਂ ਅੱਛਾ ਇਹ ਦੱਸੋ ਕਿ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਆਪਾਂ ਜਦੋਂ ਖਰੀਦਦੇ ਹਾਂ ਉਦੋਂ ਹਰੀ ਹੁੰਦੀ ਹੈ ਜਦੋਂ ਆਪਾਂ ਇਸਤੇਮਾਲ ਕਰਦੇ ਹਾਂ ਉਦੋਂ ਲਾਲ ਹੋ ਜਾਂਦੀ ਹੈ ਖਰੀਦਦੇ ਹਾਂ ਹਰੀ ਹੁੰਦੀ ਹੈ ਇਸਤੇਮਾਲ ਕਰਦੇ ਲਾਲ ਹੁੰਦੀ ਹੈ ਤੁੱਕਾ ਤੱਕਾ ਲਾ ਲਓ ਸ਼ਾਇਦ ਕਿਤੇ ਆਪਾਂ ਪਹੁੰਚ ਹੀ ਜਾਈਏ ਜਵਾਬ ਨਾ ਵੀ ਔਖਾ ਹੈ ਕੰਮ ਇੱਦਾਂ ਕਰੀਏ ਫਿਰ ਪਿੱਛੇ ਪੁੱਛੀਏ ਆਪਾਂ ਭਾਜੀ ਹੋਣਾਂ ਨੂੰ ਆ ਜਾਓ ਕੀ ਹਾਲ ਚਾਲ ਨੇ ਭਾਅ ਜੀ ਠੀਕ ਹੋ ਤੁਸੀਂ ਮੇਰੇ ਸਵਾਲ ਦਾ ਜਵਾਬ ਦਿਓ ਜੁੱਤੀਆਂ ਮੈਂ ਤੁਹਾਡਾ ਟਕਵਾ ਕੇ ਜਾਊਂਗਾ ਸਾਰੀਆਂ ਚਿੰਤਾ ਨਾ ਕਰੋ ਲੈ ਵੀ ਆ ਤੇ ਚਾਹ ਵਾਲਾ ਜਗਾੜ ਆਪਣੇ ਇਸ ਦੁਕਾਨ ਤੇ ਹੋ ਗਿਆ ਹੈ ਅੱਛਾ ਭਾਅ ਜੀ ਸਵਾਲ ਇਹ ਹੈਗਾ ਕਿ ਇਹੋ ਜਿਹੀ ਕਿਹੜੀ ਕਲੀ ਹੈ ਜਿਹੜੀ ਬਾਗ 'ਚ ਨਹੀਂ ਸਗੋਂ ਘਰ ਦੀ ਕੰਧ ਤੇ ਖਿਲਦੀ ਹੈ ਇਹੋ ਜਿਹੀ ਕਿਹੜੀ ਕਲੀ ਹੈ ਜਿਹੜੀ ਤੁਲਸੀ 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 ਘਰ ਦੀ ਕੰਧ 'ਤੇ ਖਿਲਦੀ ਹੈ ਮੈਂ ਤਾਂ ਕਦੀ ਕੰਧ 'ਤੇ ਤੁਲਸੀ ਖਿਲੀ ਦੇਖੀ ਨਹੀਂ ਇੱਦਾਂ ਕਰੋ ਤੁਸੀਂ ਫਿਰ ਇੱਕ ਨਿੱਕਾ ਜਿਹਾ ਬ੍ਰੇਕ ਲੈ ਲਓ ਮੈਂ 7 ਨੰਬਰ ਵਾਲੀਆਂ ਜੁੱਤੀਆਂ ਕਢਾਲਵਾਂ ਜ਼ਰਾ ਠੀਕ ਹੈ ਜੀ ਲਓ ਇੱਕ ਨਿੱਕਾ ਜਿਹਾ ਬ੍ਰੇਕ ਅਤੇ ਮਿਲਦੇ ਹਾਂ ਬ੍ਰੇਕ ਤੋਂ ਬਾਅਦ ਟਰੈਵਲ ਮਸਤੀ ਦੇ ਸੀਜ਼ਨ 2 ਦੇ ਵਿੱਚ ਆ ਜਾਓ ਭਾਅ ਜੀ ਆਪਾਂ ਜੁੱਤੀਆਂ ਦੇਖੀਏ ਜਾਤੀ ਹਰੇਕ ਇਨਸਾਨ ਦੇ ਅੰਦਰ ਕੋਈ ਨਾ ਕੋਈ ਕਲਾਕਾਰ ਲੁਕਿਆ ਬੈਠਾ ਹੈ ਸਤਿ ਸ਼੍ਰੀ ਅਕਾਲ ਮੈਂ ਹਾਂ ਫਿਲਮ ਨਿਰਦੇਸ਼ਕ ਜਤਿੰਦਰ ਸਿੰਘ ਜੀਤੂ ਲੈ ਕੇ ਆ ਰਿਹਾ ਤੁਹਾਡੇ ਲਈ ਇੱਕ ਨਵੇਕਲਾ ਪ੍ਰੋਗਰਾਮ ਜਿਸ ਦਾ ਨਾਮ ਹੈ ਲਾਈਟ ਕੈਮਰਾ ਐਂਡ ਚੱਕ ਦਿਓ ਫੱਟੇ ਲੈ ਭਾਈ ਬ੍ਰੇਕ ਤੋਂ ਬਾਅਦ ਇੱਕ ਵਾਰੀ ਤੁਹਾਡਾ ਸਾਰਿਆਂ ਦਾ ਫੇਰ ਸਵਾਗਤ ਸੀ ਸੰਗਰੂਰ ਦੇ ਰੰਗ 'ਚ ਮੈਂ ਪੂਰੀ ਤਰ੍ਹਾਂ ਰੰਗ ਗਿਆ ਸੀ ਹੈਂ
ਆ ਮਨੋਜ ਫੁੱਟਵੇਅਰ ਵਾਲਿਆਂ ਨੇ ਵੈਸੇ ਨਜ਼ਾਰੇ ਹੀ ਬੰਨਤੇ, ਦੋ ਜੋੜੇ ਮੈਨੂੰ ਫਰੀ ਦੇ ਵਿੱਚ ਹੀ ਦੇ ਦਿੱਤੇ। ਆਪਣੀ ਤਾਂ ਹੋ ਗਈ ਭਰਾ ਦੇ ਵਿਆਹ ਦੀ ਸ਼ੋਪਿੰਗ। ਹੈਂ, ਤੁਸੀਂ ਵੀ ਕਦੀ ਵੀ ਸੰਗਰੂਰ ਆਉਣਾ ਤੇ ਬਾਜ਼ਾਰ ਦੇ ਵਿੱਚ ਮਨੋਜ ਫੁੱਟਵੇਅਰ ਤੇ ਬ੍ਰੇਕ ਜ਼ਰੂਰ ਲੱਗ ਜਾਣੀਆਂ। ਵਾਲੀਆਂ ਘੈਂਟ ਜੁੱਤੀਆਂ ਪਵਾਉਂਦੇ ਨੇ ਪੈਰਾਂ 'ਚ, ਹੋਰ ਨਾ ਕਿਤੇ ਸਮਝ ਲਿਓ। ਆ ਜਾਓ ਫਿਰ ਮੇਰੇ ਨਾਲ। ਓ ਵਾਹ ਜੀ ਵਾਹ, ਕੀ ਹਾਲ ਚਾਲ ਵੀਰੇ? ਵਧੀਆ ਜੀ, ਚੜ੍ਹਦੀ ਕਲਾ ਜੀ। ਆ ਚੜ੍ਹਦੀ ਕਲਾ, ਸਾਡਾ ਚੈਨਲ ਵੀ ਚੜ੍ਹਦੀ ਕਲਾ ਤੇ ਬਾਈ ਵੀ ਚੜ੍ਹਦੀ ਕਲਾ 'ਚ ਹੈ। ਨਾਂ ਕੀ ਆਪਣਾ? ਹਰਪ੍ਰੀਤ ਸਿੰਘ ਜੀ। ਹਰਪ੍ਰੀਤ ਸਿੰਘ ਬਾਈ, ਇੱਕ ਗੱਲ ਹੈ, ਮੈਂ ਇੱਕ ਗੱਲ ਦੇਖੀ ਹੈ ਸੰਗਰੂਰ ਦੇ ਵਿੱਚ, ਜੇ ਸੰਗਰੂਰ 'ਚ ਬਾਈ ਮੁੱਛਾਂ ਰੱਖਣ ਦਾ ਬੜਾ ਰਿਵਾਜ਼ ਹੈ, ਕੀ ਚੱਕਰ ਹੈ? ਬਾਈ ਸ਼ੌਂਕ ਆ। ਸ਼ੌਂਕ ਹੈ, ਸ਼ੌਂਕ ਤਾਂ ਕੋਈ ਮੁੱਲ ਨਹੀਂ ਵੈਸੇ, ਗੱਲ ਤਾਂ ਸਹੀ ਹੈ। ਹਾਂ ਅੱਛਾ ਬਾਈ, ਸਵਾਲ ਹੈ ਇੱਕ, ਦੇਖਦੇ ਹਾਂ ਕਿ ਜਵਾਬ ਆਪਾਂ ਨੂੰ ਆਉਂਦਾ ਕਿ ਨਹੀਂ। ਸਵਾਲ ਇਹ ਹੈ ਕਿ ਮਤਲਬ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਦਾ ਸਿਰ ਵੀ ਹੁੰਦਾ ਹੈ, ਪੂਛ ਵੀ ਹੁੰਦੀ ਹੈ, ਪਰ ਉਹਦੀ ਬੋਡੀ ਨਹੀਂ ਹੁੰਦੀ? ਫਿਲਹਾਲ ਜੀ ਅਸੀਂ ਕੌਣ ਦੀ ਚੀਜ਼ ਆ, ਸਮਝ ਤੋਂ ਬਾਹਰੇ। ਸਮਝ ਤੋਂ ਬਾਹਰੇ ਹੈ, ਸਮਝ ਦੇ ਅੰਦਰੇ ਤਾਂ ਆਜੂਗਾ, ਪਰ ਐਪੀਸੋਡ ਦੇ ਅਖੀਰ 'ਚ ਜਦੋਂ ਮੈਂ ਜਵਾਬ ਦੇਣੇ ਆ ਸਾਰੇ, ਠੀਕ ਹੈ? ਚਲੋ ਠੀਕ ਆ, ਮੈਂ ਦੱਸਦਾ ਐਪੀਸੋਡ ਦੇ ਐਂਡ 'ਚ, ਠੀਕ ਆ? ਕਰੋ ਤੁਸੀਂ ਇੰਜੋਏ। ਇਹੋ ਜਿਹੀ ਕਿਹੜੀ ਕਲੀ ਹੈ ਜਿਹੜੀ ਕਿਸੇ ਬਾਗ 'ਚ ਨਹੀਂ ਸਗੋਂ ਘਰ ਦੀ ਕੰਧ 'ਤੇ ਖਿਲਦੀ ਹੈ? ਸਵਾਲ ਇਹ ਹੈ ਕਿ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਜਦੋਂ ਆਪਾਂ ਖਰੀਦਦੇ ਹਾਂ ਉਦੋਂ ਤੇ ਹਰੀ ਹੁੰਦੀ ਹੈ, ਪਰ ਜਦੋਂ ਆਪਾਂ ਇਸਤੇਮਾਲ ਕਰਦੇ ਹਾਂ ਉਦੋਂ ਲਾਲ ਹੋ ਜਾਂਦੀ ਹੈ? ਇਸ ਬਾਰੇ ਭਰਾ ਨੌਲੇਜ ਨਹੀਂ। ਨੌਲੇਜ ਨਹੀਂ? ਚਲੋ ਕੋਈ ਨਹੀਂ, ਤੁਸੀਂ ਆਪਣਾ ਸ਼ਾਮ ਦਾ ਟਾਈਮ ਭਰਜਾਈ ਜੀ ਹੁਣਾਂ ਨਾਲ ਸਪੈਂਡ ਕਰੋ, ਅਸੀਂ ਜਰਾ ਅੱਗੇ ਜਾ ਕੇ ਆਏ। ਚੰਗਾ, ਸਤਿ ਸ਼੍ਰੀ ਅਕਾਲ ਭਰਜਾਈ ਜੀ। ਉਹ ਜੀ ਕਿਹੜੀ ਚੀਜ਼ ਹੈ ਜਿਹੜੀ ਜਦੋਂ ਆਪਾਂ ਖਰੀਦਦੇ ਹਾਂ ਉਦੋਂ ਤੇ ਹਰੀ ਹੁੰਦੀ ਹੈ, ਜਦੋਂ ਆਪਾਂ ਇਸਤੇਮਾਲ ਕਰਦੇ ਹਾਂ ਉਦੋਂ ਲਾਲ ਹੁੰਦੀ ਹੈ? ਮਿਰਚੀ ਹੋ ਸਕਦੀ ਹੈ, ਹੋਰ ਤਾਂ ਕੁਛ ਹੋ ਨਹੀਂ ਸਕਦਾ। ਮਿਰਚੀ ਹਰੀ ਹੁੰਦੀ ਆ ਬਾਅਦ 'ਚ? ਨਹੀਂ ਨਹੀਂ, ਜਦੋਂ ਆਪਾਂ ਮਿਰਚ ਖਰੀਦਦੇ ਹਾਂ ਹਰੀ ਹੁੰਦੀ ਆ, ਇਸਤੇਮਾਲ ਕਰਦੇ ਹੋ ਹਰੀ ਰਹਿੰਦੀ ਆ, ਉਹ ਲਾਲ ਤੇ ਹੁੰਦੀ ਨਹੀਂ। ਪਰ ਉਹ ਲਾਲ ਨਹੀਂ ਹੁੰਦੀ? ਲਾਲ ਤੇ ਤਾਂ ਹੁੰਦੀ, ਰੱਖੀ ਛੱਡੋ ਫੇਰ ਕਿਤੇ ਲਾਲ ਹੋ ਜਾਂਦੀ, ਉਹ ਵੀ ਇੱਕ ਅੱਧੀ ਮਿਰਚ। ਜਵਾਬ ਨਹੀਂ ਮਿਲਿਆ, ਜਵਾਬ ਕੀ ਆ ਐਪੀਸੋਡ ਦੇ ਮੈਂ ਐਂਡ ਤੇ ਦੱਸਣਾ ਆ, ਠੀਕ ਹੈ ਜੀ? ਆ ਜਾਓ ਜਾਤੀ ਆਪਾਂ ਅੱਗੇ ਪੁੱਛਦੇ ਹਾਂ। ਜਾ ਵੀਰੇ, ਸਵਾਲ ਇਹ ਹੈ ਕਿ ਇਹੋ ਜਿਹੀ ਕਿਹੜੀ ਚੀਜ਼ ਹੈ ਮਤਲਬ ਜਿਹੜੀ ਕੁੜੀਆਂ ਪਾਉਂਦੀਆਂ ਵੀ ਅਤੇ ਕੁੜੀਆਂ ਦਾ ਨਾਮ ਵੀ ਹੁੰਦਾ? ਇਹੋ ਜਿਹੀ ਕਿਹੜੀ ਚੀਜ਼ ਆ? ਹਾਂ, ਜਿਹੜੀ ਕੁੜੀਆਂ ਪਾਉਂਦੀਆਂ ਵੀ ਨੇ ਅਤੇ ਕੁੜੀਆਂ ਦਾ ਨਾਮ ਵੀ ਹੁੰਦਾ? ਕੁੜੀਆਂ ਪਾਉਂਦੀਆਂ ਵੀ ਨੇ ਅਤੇ ਕੁੜੀਆਂ ਦਾ ਨਾਮ ਵੀ ਹੁੰਦਾ? ਯਾਰ ਇਹੋ ਜਿਹੀ ਕਿਹੜੀ ਚੀਜ਼ ਹੋਈ? ਸੋਚੋ, ਦਿਮਾਗ ਲਾਓ, ਕੁੜੀਆਂ ਦੇ ਨਾਂ ਤਾਂ ਸੋਚੋ ਜਿਹੜੀਆਂ ਨਾਲ ਪੜ੍ਹਦੀਆਂ ਰਹੀਆਂ, ਕੀ ਪਤਾ ਯਾਦ ਆ ਗਈ। ਪਾਉਂਦੀਆਂ ਵੀ ਨੇ ਅਤੇ ਆ ਕੁੜੀਆਂ ਉਹ ਚੀਜ਼ ਪਾਉਂਦੀਆਂ ਵੀ ਨੇ ਅਤੇ ਕੁੜੀਆਂ ਦਾ ਉਹ ਨਾਮ ਵੀ ਹੁੰਦਾ? ਉਹ ਦੋ ਚਾਰ ਨਾਮ ਲਓ, ਕੀ ਪਤਾ ਪਤਾ ਲੱਗ ਜਾਵੇ। ਕੁੜੀਆਂ ਪਾਉਂਦੀਆਂ ਵੀ ਨੇ ਯਾਰ? ਨਹੀਂ, ਚੱਲ ਕੋਈ ਗੱਲ ਨਹੀਂ, ਆ ਜਾਓ ਆਪਾਂ ਪੁੱਛਦੇ ਹਾਂ ਅੱਗੇ। ਸਵਾਲ ਇਹ ਹੈ ਕਿ ਇਹੋ ਜਿਹੀ ਕਿਹੜੀ ਕਲੀ ਹੈ ਜਿਹੜੀ ਕਿਸੇ ਬਾਗ 'ਚ ਨਹੀਂ ਸਗੋਂ ਕਿ ਘਰ ਦੀ ਕੰਧ 'ਤੇ ਖਿਲਦੀ ਹੈ? ਨਹੀਂ ਪਤਾ ਜੀ। ਓਹੋ, ਇੱਧਰ ਪੁੱਛਦੇ ਹਾਂ, ਹੋਰ ਕੀ ਹਾਲ ਨੇ ਜੀ? ਠੀਕ ਠਾਕ ਹੋ? ਵਧੀਆ ਵੀਰੇ। ਅੱਛਾ ਅੱਛਾ, ਮੈਨੂੰ ਇੱਕ ਸਵਾਲ ਦਾ ਜਵਾਬ ਦਿਓ ਕਿ ਇਹੋ ਜਿਹੀ ਕਿਹੜੀ ਚੀਜ਼ ਆ ਜਿਹਦਾ ਸਿਰ ਵੀ ਹੁੰਦਾ, ਪੂਛ ਵੀ ਹੁੰਦੀ ਹੈ, ਪਰ ਬੋਡੀ ਨਹੀਂ ਹੁੰਦੀ? ਸਿਰ ਵੀ ਹੁੰਦਾ, ਪੂਛ ਵੀ ਹੁੰਦੀ ਆ, ਹਾਂ ਪਰ ਬੋਡੀ ਨਹੀਂ ਹੁੰਦੀ। ਨਹੀਂ ਪਤਾ, ਆ ਜਾਓ ਉੱਧਰ ਪੁੱਛਦੇ, ਭਾਜੀ ਨਹੀਂ ਬੜੇ ਕਾਲੇ ਆ। ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਜਦੋਂ ਆਪਾਂ ਖਰੀਦਦੇ ਹਾਂ ਤੇ ਹਰੀ ਹੁੰਦੀ ਹੈ, ਇਸਤੇਮਾਲ ਕਰਨੇ ਤੇ ਲਾਲ ਹੁੰਦੀ? ਕਹਿ ਸਕਦੇ ਹਾਂ ਮਹਾਰਾਜ, ਕਿਹਨੂੰ ਕਰਦੇ ਤੁਸੀਂ ਲਾਲ? ਲਓ ਜੀ, ਟੈਨਸ਼ਨ ਪੈ ਗਈ ਉਹਨਾਂ ਨੂੰ, ਸਮਝ ਨਹੀਂ ਲੱਗੀ ਕੀ ਹੋ ਸਕਦਾ। ਅੱਛਾ ਭਾਜੀ, ਤੁਸੀਂ ਦੱਸ ਦਿਓ ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਕੁੜੀਆਂ ਦਾ ਨਾਮ ਵੀ ਹੁੰਦਾ ਅਤੇ ਕੁੜੀਆਂ ਪਾਉਂਦੀਆਂ ਵੀ ਨੇ? ਕੁੜੀਆਂ ਦਾ ਨਾਮ ਵੀ ਹੁੰਦਾ ਅਤੇ ਕੁੜੀਆਂ ਪਾਉਂਦੀਆਂ ਵੀ ਨੇ? ਹੁੰਦਾ ਵੀ, ਕੁੜੀਆਂ ਤਾਂ ਬਾਈ ਹੁਣ ਸਰਦੀ ਆ, ਕੋਟੀ ਵੀ ਪਾਈ ਜਾਂਦੀਆਂ। ਅਤੇ ਕੋਟੀ ਕਿਸੇ ਕੁੜੀ ਦਾ ਨਾਂ ਥੋੜ੍ਹੀ ਹੁੰਦਾ? ਕੋਟੀ ਸ਼ਰਮਾ ਕਦੀ ਨਾਂ ਸੁਣਿਆ? ਹਾਂਜੀ, ਇਹ ਮੈਂ ਪਹਿਲੀ ਵਾਰੀ ਸੁਣਿਆ। ਜਿਹੜਾ ਮਰਜ਼ੀ ਨਾਲ ਲੱਗ ਲਓ ਭਾਜੀ। ਨਹੀਂ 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 ਨਹੀਂ, ਮੈਂ ਦੱਸਾਂਗਾ, ਪਰ ਐਪੀਸੋਡ ਦੇ ਐਂਡ 'ਚ ਤੁਸੀਂ ਕਰਨਾ ਕੁਛ ਨਹੀਂ ਹੈ, ਚੜ੍ਹਦੀ ਕਲਾ ਟਾਈਮ ਟੀਵੀ ਸ਼ੋਅ ਦੇਖਣਾ ਟਰੈਵਲ ਮਸਤੀ, ਅਤੇ ਉਹ 'ਤੇ ਮੈਂ ਜਵਾਬ ਦੇ ਦੇਣਾ, ਠੀਕ ਹੈ ਜੀ? ਥੈਂਕ ਯੂ ਭਾਜੀ, ਥੈਂਕ ਯੂ। ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਕੁੜੀਆਂ ਪਾਉਂਦੀਆਂ ਵੀ ਨੇ ਅਤੇ ਕੁੜੀਆਂ ਦਾ ਉਹ ਨਾਮ ਵੀ ਹੁੰਦਾ? ਕਿਹੜੀ ਚੀਜ਼ ਹੈ ਜੀ? ਹਾਂ, ਜਿਹੜੀ ਕੁੜੀਆਂ ਪਾਉਂਦੀਆਂ ਵੀ ਨੇ ਅਤੇ ਕੁੜੀਆਂ ਦਾ ਉਹ ਨਾਮ ਵੀ ਹੁੰਦਾ? ਪੈਗੀ ਟੈਂਸ਼ਨ। ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਕੁੜੀਆਂ ਪਾਉਂਦੀਆਂ ਵੀ ਨੇ ਅਤੇ ਕੁੜੀਆਂ ਦਾ ਨਾਮ ਵੀ ਹੁੰਦਾ? ਮੈਨੂੰ ਨਹੀਂ ਪਤਾ ਭਾਜੀ, ਲਾ ਲਓ ਥੋੜ੍ਹਾ ਜਿਹਾ ਜ਼ੋਰ। ਨਹੀਂ ਪਤਾ, ਇੱਧਰ ਪੁੱਛ ਲੈਂਦੇ ਹਾਂ। ਹੋਰ ਸੁਣਾ ਬਾਊ ਜੀ, ਕੀ ਹਾਲ ਨੇ? ਠੀਕ ਹੈ ਜੀ। ਅੱਛਾ ਬਾਊ ਜੀ, ਇਹ ਦੱਸੋ ਕਿ ਇਹੋ ਜਿਹੀ ਕਿਹੜੀ ਚੀਜ਼ ਆ ਜਿਹਦਾ ਸਿਰ ਵੀ ਹੁੰਦਾ ਅਤੇ ਪੂਛ ਵੀ ਹੁੰਦੀ ਆ ਪਰ ਬੋਡੀ ਨਹੀਂ ਹੁੰਦੀ? ਕੀ ਕਹਿ ਦੇਵੇ, ਕਿਵੇਂ ਦੱਸ ਦਾਂਗੇ?
ਲਓ ਜੀ ਧੂਰੀ ਗੇਟ ਬਾਜ਼ਾਰ ਦੇ ਵਿੱਚ ਘੁੰਮ ਘੁੰਮ ਕੇ ਨਜ਼ਾਰਾ ਬੱਚਿਆ ਪਿਆ, ਰਸ਼ ਵੀ ਪੂਰਾ, ਲੋਕੀ ਜਵਾਬ ਵੀ ਬੜੇ ਫਨੀ ਫਨੀ ਦੇ ਰਹੇ ਨੇ। ਦੇਖਦੇ ਆਪਾਂ ਨੂੰ ਬਾਕੀ ਸਵਾਲਾਂ ਦੇ ਜਵਾਬ ਕਿਸੇ ਨੂੰ ਆਉਂਦੇ ਨਹੀਂ ਆਉਂਦਾ। ਆ ਜਾਓ ਮੇਰੇ ਨਾਲ, ਕੀ ਨਾਂ ਸੁਣਿਆ? ਹਾਂਜੀ ਨਮਸਕਾਰ ਜੀ, ਮੈਂ ਪਹਿਲੀ ਵਾਰੀ ਸੁਣਿਆ। ਹੋਰ ਕੀ ਹਾਲ ਚਾਲ ਨੇ? ਮੈਂ ਦੱਸਾਂਗਾ ਨੀ ਯਾਰ, ਐਪੀਸੋਡ ਜੈਨ ਵਧੀਆ। ਚਲੋ ਜਾ, ਸਵਾਲ ਇਹ ਹੈ, ਸ਼ੋਅ ਦੇਖਣਾ ਟ੍ਰੈਵਲ ਮਸਤੀ ਚੀਜ਼ ਹੈ ਜਿਹੜੀ ਕੁੜੀਆਂ ਪਾਉਂਦੀਆਂ ਵੀ ਨੇ ਤੇ ਨਾਲ ਕੁੜੀਆਂ ਦਾ ਨਾਮ ਵੀ ਹੁੰਦਾ। ਆ ਜਾਓ ਜੀ, ਖਾਣਾ ਮੈਂ। ਭਾਜੀ ਸਵਾਲ ਇਹ ਹੈ ਕਿ ਇਹੋ ਜੀ ਕਿਹੜੀ ਚੀਜ਼ ਹੈ ਜਿਹਦਾ ਸਿਰ ਵੀ ਹੁੰਦਾ ਤੇ ਪੂਛ ਵੀ ਹੁੰਦੀ ਹੈ ਪਰ ਬੋਡੀ ਨਹੀਂ ਹੁੰਦੀ? ਨਹੀਂ ਪਤਾ? ਨਹੀਂ ਪਤਾ, ਕੁਛ ਤੁੱਕਾ ਹੀ ਲਾ ਦਿਓ ਯਾਰ। ਇਹੋ ਜੀ ਕਿਹੜੀ ਚੀਜ਼ ਹੈ ਜਿਹੜੀ ਜਦੋਂ ਆਪਾਂ ਖਰੀਦਦੇ ਹਾਂ ਤੇ ਹਰੀ ਹੁੰਦੀ ਹੈ ਤੇ ਜਦੋਂ ਇਸਤੇਮਾਲ ਕਰਦੇ ਹਾਂ ਤੇ ਲਾਲ ਹੋ ਜਾਂਦੀ ਹੈ? ਨਹੀਂ ਪਤਾ? ਬਸ ਹੁਣ ਚੱਲ ਮੈਂ ਦੱਸਾਂਗਾ, ਐਪੀਸੋਡ ਦੇ ਕੁੜੀਆਂ ਦਾ ਨਾਮ ਵੀ ਹੁੰਦਾ। ਹਲੇ ਮੈਂ ਚਾਰ ਪੰਜ ਜਾਣਿਆਂ ਨੂੰ ਹੋਰ ਸਵਾਲ ਪੁੱਛ ਲਵਾਂ। ਹਾਂਜੀ ਵੀਰਾ ਜੀ, ਕੀ ਹਾਲ ਹੈ ਜੀ? ਮੈਂ ਦੱਸਾਂਗਾ ਪਰ ਐਪੀਸੋਡ ਸਿੱਧਾ ਕਿਰਪਾ ਅੱਛਾ ਉਹ ਦੇਖਣਾ ਟ੍ਰੈਵਲ ਇਹ ਹੈ ਕਿ ਇਹੋ ਜੀ ਕਿਹੜੀ ਚੀਜ਼ ਹੈ ਜਿਹੜੀ ਜਦੋਂ ਖਰੀਦਦੇ ਹਾਂ ਤੇ ਹਰੀ ਹੁੰਦੀ ਹੈ ਤੇ ਜਦੋਂ ਇਸਤੇਮਾਲ ਕਰਦੇ ਤੇ ਲਾਲ ਹੋ ਜਾਂਦੀ? ਜਿਹੜੀ ਕੁੜੀਆਂ ਜੋ ਖਰੀਦਦੇ ਹਰੀ ਹੁੰਦੀ ਹੈ, ਹਾਂ ਇਸਤੇਮਾਲ ਕਰਦੇ ਤੇ ਲਾਲ ਹੋ ਜਾਂਦੀ? ਨਹੀਂ ਪਤਾ, ਚੱਲ ਕੋਈ ਨਹੀਂ, ਆ ਜਾਓ ਪਿੱਛੇ ਆ ਜਾਓ। ਅੰਕਲ ਜੀ ਇਹ ਦੱਸੋ ਕਿ ਇਹੋ ਜੀ ਕਿਹੜੀ ਚੀਜ਼ ਹੁੰਦੀ ਹੈ ਜਿਹਦਾ ਸਿਰ ਵੀ ਹੁੰਦਾ ਪੂਛ ਵੀ ਹੁੰਦੀ ਹੈ ਪਰ ਬੋਡੀ ਨਹੀਂ ਹੁੰਦੀ? ਸਿਰ ਵੀ ਹੁੰਦਾ ਪੂਛ ਵੀ ਹੁੰਦੀ ਹੈ ਪਰ ਬੋਡੀ ਨਹੀਂ ਹੁੰਦੀ? ਬਈ ਮੈਨੂੰ ਨਹੀਂ। ਹਾਂਜੀ ਲਓ ਜੀ, ਆਹ ਭਾਜੀ ਹੁਣੀ ਕਹਿੰਦੇ ਕਿ ਨਾਰੀਅਲ, ਨਾਰੀਅਲ ਦੀ ਪੂਛ ਕਿੱਧਰੋਂ ਹੁੰਦੀ ਹੈ ਬਈ? ਉਹ ਪੂਛ ਨਹੀਂ ਹੁੰਦੀ, ਪੂਛ ਨਹੀਂ ਹੁੰਦੀ। ਲੈ ਆ ਜਾਓ, ਚਲੀ ਅੱਡੀ ਜੀ। ਇਹੋ ਜਿਹੀ ਮਤਲਬ ਕਿਹੜੀ ਚੀਜ਼ ਹੈ ਜਿਹਦਾ ਸਿਰ ਵੀ ਹੁੰਦਾ ਪੂਛ ਵੀ ਹੁੰਦੀ ਆ ਪਰ ਬੋਡੀ ਨਹੀਂ ਹੁੰਦੀ? ਨਹੀਂ ਪਤਾ, ਨਹੀਂ ਪਤਾ, ਆਂਟੀ ਨੂੰ ਵੀ ਨਹੀਂ ਪਤਾ। ਟਰੈਵਲ ਮਸਤੀ ਦੇ ਸੀਜ਼ਨ 2 ਦੇ ਵਿੱਚ ਮੈਂ ਸੰਗਰੂਰ ਸ਼ਹਿਰ ਘੁੰਮਣ ਆਇਆ ਸੀ ਅਤੇ ਇੱਥੇ ਦੇ ਲੋਕਾਂ ਨੂੰ ਬੜੇ ਮੈਂ ਅਲੱਗ ਅਲੱਗ ਜਿਹੇ ਸਵਾਲ ਕੀਤੇ, ਕਈਆਂ ਨੇ ਜਵਾਬ ਦਿੱਤੇ ਅਤੇ ਕਈਆਂ ਨੂੰ ਜਵਾਬ ਆਏ ਨਹੀਂ। ਜਿਨ੍ਹਾਂ ਜਿਨ੍ਹਾਂ ਨੇ ਜਵਾਬ ਦਿੱਤੇ ਆਓ ਤੁਹਾਨੂੰ ਉਹਨਾਂ ਨਾਲ ਮਿਲਵਾਈਏ। ਮੈਂ ਪਹਿਲਾ ਸਵਾਲ ਪੁੱਛਿਆ ਸੀ ਕਿ ਇਹੋ ਜਿਹੀ ਕਿਹੜੀ ਕਲੀ ਹੈ ਜਿਹੜੀ ਕਿਸੇ ਬਾਗ 'ਚ ਨਹੀਂ ਸਗੋਂ ਘਰ ਦੀ ਕੰਧ 'ਤੇ ਖੇਡਦੀ ਹੈ? ਇਹ ਤਾਂ ਸਹੀ ਜਵਾਬ ਦਿੱਤਾ ਇਹਨਾਂ ਨੇ। ਇਹ ਦੱਸੋ ਵੀ ਇਹੋ ਜਿਹੀ ਕਿਹੜੀ ਕਲੀ ਹੈ ਜਿਹੜੀ ਬਾਗ 'ਚ ਨਹੀਂ ਸਗੋਂ ਘਰ ਦੀ ਕੰਧ 'ਤੇ ਖੇਡਦੀ ਹੈ? ਛਿਪਕਲੀ। ਲੈ ਵੀ ਮੈਂ ਸੰਗਰੂਰ ਦੇ ਪੂਰੇ ਬਾਜ਼ਾਰ ਦੇ ਵਿੱਚ ਪੁੱਛ ਲਿਆ, ਕੋਈ ਕੁਛ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ, ਆਹ ਜਵਾਬ ਸੀਗਾ ਬਿਲਕੁਲ ਸਹੀ। ਦੁਬਾਰਾ ਦੱਸਿਓ ਜਿਹੜਾ ਕਿਹੜੀ ਕਲੀ ਹੈ ਜਿਹੜੀ ਬਾਗ 'ਚ ਨਹੀਂ ਘਰ ਦੀ ਕੰਧ 'ਤੇ ਖੇਡਦੀ ਹੈ? ਛਿਪਕਲੀ ਸਰ। ਆਏ, ਕੀ ਨਾਮ ਹੈ ਆਪਣਾ? ਨਰਿੰਦਰਪਾਲ। ਨਰਿੰਦਰਪਾਲ ਜੀ ਨੂੰ ਬਹੁਤ ਸਾਰਾ ਪਿਆਰ ਸਾਡੇ ਵੱਲੋਂ। ਮੈਂ ਦੂਜਾ ਸਵਾਲ ਪੁੱਛਿਆ ਸੀ ਵੀ ਇਹੋ ਜਿਹੀ ਕਿਹੜੀ ਚੀਜ਼ ਹੈ ਜਦੋਂ ਆਪਾਂ ਖਰੀਦਦੇ ਹਾਂ ਤੇ ਹਰੇ ਰੰਗ ਦੀ ਹੁੰਦੀ ਹੈ ਤੇ ਜਦੋਂ ਆਪਾਂ ਇਸਤੇਮਾਲ ਕਰਦੇ ਹਾਂ ਤੇ ਲਾਲ ਹੋ ਜਾਂਦੀ ਹੈ? ਇਹਦਾ ਸਹੀ ਜਵਾਬ ਇਹਨਾਂ ਨੇ ਦਿੱਤਾ। ਸੌਖੇ ਸਵਾਲ ਪੁੱਛਣਾ ਮੈਂ। ਅੱਛਾ ਸਵਾਲ ਇਹ ਹੈ, ਇਹੋ ਜਿਹੀ ਕਿਹੜੀ ਚੀਜ਼ ਹੈ, ਮਤਲਬ ਤੁਹਾਨੂੰ ਤਾਂ ਉਹਦਾ ਜਵਾਬ ਪਤਾ ਹੀ ਹੋਣਾ, ਕਿ ਉਹ ਜੀ ਕਿਹੜੀ ਚੀਜ਼ ਜਦੋਂ ਆਪਾਂ ਖਰੀਦਦੇ ਹਾਂ ਹਰੀ ਹੁੰਦੀ ਆ ਅਤੇ ਬਾਅਦ ਵਿੱਚ ਲਾਲ ਹੋ ਜਾਂਦੀ ਜਦੋਂ ਆਪਾਂ ਇਸਤੇਮਾਲ ਕਰੀਦੀ ਆ? ਮਹਿੰਦੀ। ਮਹਿੰਦੀ ਕੀ ਕਿਹਾ ਸੀਗਾ? ਹੋਰ ਕਿਸੇ ਨੂੰ ਪਤਾ ਨਾ ਹੋਵੇ, ਭਾਈ ਸਾਹਿਬ ਨੂੰ ਜ਼ਰੂਰ ਪਤਾ ਹੋਣਾ ਕਿਉਂਕਿ ਲਾਈਵ ਜੋ ਹੈ। ਹੈ ਮੈਂ ਤੀਜਾ ਸਵਾਲ ਪੁੱਛਿਆ ਸੀ ਵੀ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਕੁੜੀਆਂ ਪਾਉਂਦੀਆਂ ਵੀ ਨੇ ਅਤੇ ਉਹ ਕੁੜੀਆਂ ਦਾ ਨਾਮ ਵੀ ਹੁੰਦਾ, ਕਿਸੇ ਨੇ ਕੋਟੀ ਕਹਿਤਾ, ਕਿਸੇ ਨੇ ਕੁਛ ਕਹਿਤਾ, ਇੱਕ ਤਾਂ ਬੰਦਾ ਕਹਿੰਦਾ ਝਾਂਜਰ। ਦੱਸੋ ਝਾਂਜਰ ਕਦੀ ਕਿਸੇ ਕੁੜੀ ਦਾ ਨਾਮ ਹੋਇਆ? ਪਰ ਇਹਦਾ ਸਹੀ ਜਵਾਬ ਸੀ ਇਹ ਵਾਲਾ। ਅੱਛਾ ਮੈਨੂੰ ਇਹ ਦੱਸੋ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਕੁੜੀਆਂ ਪਾਉਂਦੀਆਂ ਵੀ ਨੇ ਅਤੇ ਕੁੜੀਆਂ ਦਾ ਨਾਮ ਵੀ ਹੁੰਦਾ? ਕੁੜੀਆਂ ਪਾਉਂਦੀਆਂ ਅਤੇ ਕੁੜੀਆਂ ਦਾ ਨਾਮ ਵੀ ਹੁੰਦਾ? ਹਾਂ ਹਾਂਜੀ, ਤੁਸੀਂ ਦੱਸੋ। ਪਾਇਲ। ਵਾਜੀ ਵਾਹ, ਜ਼ੋਰਦਾਰ ਤਾੜੀਆਂ ਮਾਰੋ ਯਾਰ ਭਾਜੀ। ਝਾਂਜਰ? ਮੈਂ ਝਾਂਜਰ ਕਹਿੰਦਾ, ਝਾਂਜਰ ਤੇ ਪਾਇਲ ਦਾ। ਨਹੀਂ ਨਹੀਂ ਨਹੀਂ, ਉੱਧਰ ਦੱਸੋ ਜਰਾ, ਝਾਂਜਰ ਕਿਹੜੀ ਕੁੜੀ ਦਾ ਨਾਂ ਸੁਣਿਆ ਅੱਜ ਤੱਕ? ਸੁਣਿਆ ਕਦੀ ਝਾਂਜਰ ਮਲਹੋਤਰਾ, ਝਾਂਜਰ ਮਿੱਤਲ ਕਦੀ ਸੁਣਿਆ ਨਾਮ ਇੱਦਾਂ ਦਾ? ਨਹੀਂ, ਪਾਇਲ ਨਾਂ ਹੁੰਦਾ ਨਾ। ਜ਼ੋਰਦਾਰ ਤਾੜੀਆਂ ਹੋ ਜਾਣ ਭਾਜੀ ਦੇ ਲਈ। ਹੈ ਆਸ਼ਾ ਬਾਜੀ, ਕੀ ਨਾਮ ਹੈ ਭਾਜੀ ਆਪਣਾ? ਅਸ਼ੋਕ ਕੁਮਾਰ ਜੀ। ਅਸ਼ੋਕ ਕੁਮਾਰ, ਲਓ ਜੀ ਮੈਂ ਸਵਾਲ ਪੁੱਛਿਆ ਸੀਗਾ ਕਿ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹੜੀ ਕੁੜੀਆਂ ਦਾ ਨਾਮ ਵੀ ਹੁੰਦਾ ਅਤੇ ਕੁੜੀਆਂ ਪਾਉਂਦੀਆਂ ਵੀ ਨੇ ਅਤੇ ਸਹੀ ਜਵਾਬ ਪਤਾ ਕੀ ਹੈ? ਪਾਇਲ। ਹਾਂਜੀ, ਇਹ ਸੀ ਸਹੀ ਜਵਾਬ। ਲੋਕ ਪਤਾ ਨਹੀਂ ਕੀ ਕੁਛ ਕਹੀ ਜਾਂਦੇ ਆ। ਚਲੋ ਕੋਈ ਨਹੀਂ, ਆਪਣਾ ਨਾਮ ਕੀ ਹੈ ਭਾਜੀ? ਅਸ਼ੋਕ। ਅਸ਼ੋਕ ਕੁਮਾਰ ਜੀ, ਭਾਜੀ ਇਹਨਾਂ ਨੇ ਸਹੀ ਜਵਾਬ ਦਿੱਤਾ। ਇਹਨਾਂ ਨੂੰ ਸਾਡੇ ਵੱਲੋਂ ਮਿਲਦੇ ਨੇ ਕਿਲੋ ਵਾਲੇ, ਖਾਈ ਜਾਂਦੇ ਆ ਬਾਬੇ। ਸਾਡਾ ਸੌਖਾ ਹੀ ਸਰ ਗਿਆ ਵੀ ਆਪਾਂ ਨਾਮ ਵੀ ਨਹੀਂ ਦੇਣਾ। ਚੌਥਾ ਸਵਾਲ ਜਿਹੜਾ ਮੈਂ ਪੁੱਛ ਬੈਠਾ, ਮੈਨੂੰ ਲੱਗਦਾ ਮੈਂ ਥੋੜ੍ਹਾ ਜਿਹਾ ਔਖਾ ਪੁੱਛ ਲਿਆ।
ਪਰ ਇੰਨਾ ਔਖਾ ਹੈ ਵੀ ਨਹੀਂ ਸੀ। ਸਵਾਲ ਸੀਗਾ ਕਿ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਦਾ ਸਿਰ ਵੀ ਹੁੰਦਾ ਅਤੇ ਪੂਛ ਵੀ ਹੁੰਦੀ ਹੈ ਪਰ ਉਹਦੀ ਬੋਡੀ ਨਹੀਂ ਹੁੰਦੀ। ਕਿਸੇ ਨੂੰ ਜਵਾਬ ਨਹੀਂ ਆਇਆ। ਮਹਾਰਾਜ ਉਹਦਾ ਸਹੀ ਜਵਾਬ ਹੈ ਜੀ ਸਿੱਕਾ, ਮਤਲਬ ਕੁਆਇਨ। ਹੁਣ ਕੁਆਇਨ ਦਾ ਹੈੱਡ ਵੀ ਹੁੰਦਾ ਅਤੇ ਟੇਲ ਵੀ ਹੁੰਦੀ ਹੈ, ਉਹ ਬੋਡੀ ਥੋੜ੍ਹੀ ਨਾ ਹੁੰਦੀ ਹੈ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਭੇਜੋ ਇਹ ਸਵਾਲ, ਮੈਂ ਆਪਣੇ ਅਗਲੇ ਐਪੀਸੋਡ 'ਚ ਪੁੱਛਾਂ, ਤਾਂ ਤੁਸੀਂ ਕਰਨਾ ਕੀ ਹੈ ਕਿ www.timetv.news ਦੇ ਉੱਤੇ ਜਾਣਾ ਹੈ ਅਤੇ ਆਪਣੇ ਸਵਾਲ ਸਾਨੂੰ ਭੇਜ ਦੇਣੇ ਆ। ਜਿਹੜੇ ਇੰਟਰਸਟਿੰਗ ਸਵਾਲ ਹੋਣਗੇ ਮੈਂ ਆਪਣੇ ਅਗਲੇ ਐਪੀਸੋਡ 'ਚ ਪੁੱਛਾਂਗਾ, ਅਤੇ ਉਹਨਾਂ ਵਿੱਚੋਂ ਜਿਹੜਾ ਸਭ ਤੋਂ ਵਧੀਆ ਸਵਾਲ ਹੋਏਗਾ ਉਹਨਾਂ ਨੂੰ ਮਿਲੇਗਾ ਗਿਫਟ ਐਂਪਰ। ਲੈ ਆ, ਜਿਨ੍ਹਾਂ ਜਿਨ੍ਹਾਂ ਬੰਦਿਆਂ ਨੇ ਇਸ ਐਪੀਸੋਡ 'ਚ ਸਵਾਲ ਭੇਜੇ ਸੀ ਉਹ ਬੜੇ ਧਿਆਨ ਨਾਲ ਬੈਠੇ ਨੇ ਕਿ ਸ਼ਾਇਦ ਗਿਫਟ ਐਂਪਰ ਉਹਨਾਂ ਦਾ ਵੀ ਨਿਕਲ ਆਵੇ। ਚਲੋ ਜੀ, ਸਾਨੂੰ ਇਸ ਐਪੀਸੋਡ ਲਈ ਜਿਹੜੇ ਸਵਾਲ ਭੇਜੇ ਸੀ ਉਹਨਾਂ ਦੇ ਵਿੱਚੋਂ ਜਿਹੜੇ ਚਾਰ ਸਵਾਲ ਸੀ ਉਹ ਭੇਜੇ ਸੀਗੇ ਜੀ ਮਨਜੀਤ ਸਿੰਘ ਉਹਨਾਂ ਨੇ, ਕਮਲੇਸ਼ ਮਿੱਤਲ ਜੀ ਨੇ, ਖੁਸ਼ਪ੍ਰੀਤ ਕੌਰ ਨੇ ਅਤੇ ਜਗਜੀਤ ਸਿੰਘ ਕਲਸੀ ਨੇ। ਅਤੇ ਜਿਹੜਾ ਅੱਜ ਦੇ ਐਪੀਸੋਡ ਦਾ ਬੈਸਟ ਸਵਾਲ ਚੁਣਿਆ ਗਿਆ ਹੈ ਜੀ, ਉਹ ਹੈ ਕਿ ਇਹੋ ਜਿਹੀ ਕਿਹੜੀ ਚੀਜ਼ ਹੈ ਜਿਹਦਾ ਸਿਰ ਵੀ ਹੁੰਦਾ ਹੈ ਅਤੇ ਪੂਛ ਵੀ ਹੁੰਦੀ ਹੈ ਪਰ ਬੋਡੀ ਨਹੀਂ ਹੁੰਦੀ। ਇਹ ਸਵਾਲ ਭੇਜਿਆ ਸੀ ਜਸਜੀਤ ਸਿੰਘ ਕਲਸੀ ਉਹਨਾਂ ਨੇ। ਉਹਨਾਂ ਨੂੰ ਮਿਲਦਾ ਹੈ ਜੀ ਚੜ੍ਹਦੀ ਕਲਾ ਟਾਈਮ ਟੀਵੀ ਵੱਲੋਂ ਗਿਫਟ ਹੈਂਪਰ। ਸੋ ਦੋਸਤੋ, ਮੈਂ ਤਾਂ ਇੰਜੋਏ ਕੀਤਾ ਅੱਜ ਦੇ ਪੂਰੇ ਐਪੀਸੋਡ ਨੂੰ, ਸੰਗਰੂਰ ਵਾਲਿਆਂ ਨੂੰ ਮਿਲ ਕੇ ਨਜ਼ਾਰਾ ਆ ਗਿਆ। ਇੱਕ ਆ ਜਿਹੜੀ 30 ਵਾਲੀ ਗੁੱਥੀ ਸੀ ਉਹ ਵੀ ਅੱਜ ਇੱਕ ਸਰਦਾਰ ਜੀ ਨੂੰ ਮਿਲੇ ਅਤੇ ਉਹਨਾਂ ਨੇ ਸਾਨੂੰ ਦੱਸਤਾ ਕਿ 30 ਵਾਲਾ ਜਿਹੜਾ ਕੰਮ ਹੈ ਨਾ ਇਹ ਸੰਗਰੂਰ ਵਾਲਿਆਂ ਦੇ ਬਲੱਡ ਦੇ ਵਿੱਚ ਹੀ ਰਚਿਆ ਮਿਚਿਆ, ਇਹ 30 ਜਣਾਂ ਦੇ ਖੂਨ 'ਚੋਂ ਨਹੀਂ ਜਾ ਸਕਦਾ। ਸੋ ਮਜ਼ਾ ਆ ਗਿਆ ਮੈਨੂੰ ਸੰਗਰੂਰ ਘੁੰਮ ਕੇ। ਸੋ ਅਗਲੇ ਹਫ਼ਤੇ ਫਿਰ ਤੁਹਾਨੂੰ ਕਿਸੇ ਹੋਰ ਸ਼ਹਿਰ ਦੇ ਵਿੱਚ ਮੈਂ ਘੁਮਾਉਣ ਲੈ ਕੇ ਜਾਵਾਂਗਾ। ਤਦ ਤੱਕ ਲਈ ਬਸ ਇੱਕ ਹਫ਼ਤੇ ਦਾ ਵੇਟ ਕਰੋ, ਮੈਂ ਗਿਆ ਅਤੇ ਆਇਆ। ਮਿਲਦੇ ਹਾਂ ਜੀ ਨੈਕਸਟ ਵੀਕ ਇਸ ਸ਼ੋਅ ਦੇ ਵਿੱਚ, ਤਦ ਤੱਕ ਲਈ ਵੇਟ ਕਰੋ। ਸਤਿ ਸ਼੍ਰੀ ਅਕਾਲ। ਆਜੋ ਮਟਕਾ ਕੁਲਫੀ, ਆਜੋ ਮਟਕਾ ਕੁਲਫੀ, ਆਜੋ ਖੋਇਆ ਕੁਲਫੀ, ਆਜੋ ਮਲਾਈ ਕੁਲਫੀ, ਆਜੋ। ਵੱਡੇ ਦਿਲ ਦੇ ਬੰਦੇ ਅਸੀਂ, ਵੱਡੇ ਸਾਡੇ ਕੰਮ, ਖੁਸ਼ਹਾਲ ਰਹਿੰਦੇ ਖੁਸ਼ੀਆਂ ਵੰਡਦੇ ਨਾਲੇ ਕਰਦੇ। ਕਿ ਦੁਬਾਰਾ ਹੋ ਜਵੇ ਸੈਮ ਸੌਂਗ। ਕਰਦੇ ਰਹਿੰਦੇ ਫਨ, ਆਜੋ ਸਾਡੇ ਸ਼ੋਅ ਤੇ ਕਰ ਲਓ ਤੁਸੀਂ ਵੀ ਫਨ ਤੇ ਮਸਤੀ।